नमस्कार, खबरां दे इस बुलेटिन च तुहाडा स्वागत है। मैं हां गीता सक्सेना। पहलां पेश ने चौंबिया खबरां। प्रधानमंत्री नरेंद्र मोदी ने वीडियो कॉन्फ्रेंसिंग राही गांधीनगर विच प्रवासी पंछियां ते जंगली जीवां बारे 13वीं आलमी कॉन्फ्रेंस दा उद्घाटन किया। मोदी ने कहा कि भारत दुनिया दा सब तो वध भिन्नतावां वाला देश है। भारत ने कश्मीर मसले ते संयुक्त राष्ट्र दे सकत्तर जनरल एंटोनियो गुतरस वल्लों विचोलगी दी पेशकश नूं नकारिया। भारत ने कहा कि जम्मू कश्मीर भारत दा अटुट हिस्सा है। चोन कमीशन ने वोटिंग प्रणाली विच नवीं तकनीकां नूं शामिल किए जाने संबंधी IIT मद्रास नाल हाथ मिलाया। पंजाब पुलिस मुखी दिनकर गुप्ता वालों ड्यूटी दौरान बेहतरीन कारगुजारी विखाने वाले कर्मचारियों लिए मान ते प्रशंसा स्कीम की शुरुआत। यूपी और महाराष्ट्र में वापरे दो वख-वख हादसों में 14 जनों की मौत। ते हुण खबरां विस्थार नाल। प्रधानमंत्री नरेंद्र मोदी ने गुजरात के गांधीनगर में संयुक्त राष्ट्र की प्रवासी पंछियों और जंगली जीवों बारे 13वीं कॉन्फ्रेंस का उद्घाटन किया। उद्घाटनी समागम को वीडियो कॉन्फ्रेंसिंग राही संबोधन करते हुए प्रधानमंत्री ने कहा कि भारत दुनिया का सब तो वध भिन्नतावां वाला देश है, जिसने वख-वख जंगली जीवों और पंछियों को सुरक्षा प्रदान करने में अहम योगदान पाया है। उन्होंने कहा कि जंगली जीवों की रक्षा करने का संकल्प भारतीय सभ्यता का हिस्सा है और पुरातन समय में भी इतों के शासक जंगलों और जंगली जीवों की सांभ संभाल तरजीह देते रहे हैं। प्रधानमंत्री ने कहा कि ताज़ा आंकड़ों मुताबक देश में जंगलों हेठले रकबे दे विच भी वाधा होया है, जिस नाल भारत वालों पैरिस समझौते नूं अमली रूप देने विच सहायता मिल रही है। उन्हें कहा कि भारत उन्हां कुछ मुल्कां विचों इक है जिन्हां ने पैरिस समझौते मुताबक आने वाले समय में जलवायु तब्दीली नूं घट करन लई औसत तापमान विच 2 डिग्री सैलसीयस की कमी लियाउण दा टीचा निर्धारित किया है। Is one of the few countries whose actions are compliant with the Paris Agreement goal of keeping rise in temperature to below 2 degrees Celsius. Friends, India has initiated Focus Species Conservation Project Program. These have shown great results. The number of tiger reserves has increased from 9 since its formative years. जंगली जीवों की सांभ संभाल बारे सरकार के वख-वख प्रोजेक्टों का जिक्र करते हुए प्रधानमंत्री ने नतीजों प्रति खुशी प्रगट की। महात्मा गांधी का जिक्र करते हुए प्रधानमंत्री ने कहा कि राष्ट्रपिता के अहिंसा के सिद्धांत ने जंगली जीवों की रक्षा विच वड्डा योगदान पाया है। उन्हां दियां इह सिख्यावां सदा अहिंसा दे रस्ते विच मील दा पत्थर साबित होणगियां। प्रधानमंत्री नरेंद्र मोदी ने देश विदेश तों आए उग्गे वातावरण प्रेमियां, सरकारी अते गैर सरकारी संगठनां दे नुमाइंदियां दा कॉन्फ्रेंस दे विच शिरकत करन ते धन्नवाद कीता। गांधीनगर विच शुरू हुई इस 6 दिना कॉन्फ्रेंस विच दुनिया के 130 मुल्कां दे उग्गे वातावरण प्रेमियां ते कौमांतरी सरकारी ते गैर सरकारी संगठनां दे नुमाइंदे हिस्सा लै रहे ने। इस कॉन्फ्रेंस दौरान वख-वख संगठनां वल्लों प्रवासी पंछियां ते जंगली जीवों की रक्षा लई अपनाईयां जा रही नीतियां की जांच सांझ पाई जाएगी। इस दौरान विषय नाल संबंधित एक प्रदर्शनी भी लगाई गई है। यह कॉन्फ्रेंस 22 फरवरी तक चलेगी। कॉन्फ्रेंस का मेज़बान बनने ते भारत नूं अगले 3 सालों लिए इसका मुखी ऐलानिया गया है। भारत ने संयुक्त राष्ट्र के प्रवासी पंछियों और जंगली जीवों बारे प्रस्ताव से 1983 हस्ताक्षर किए सन। भारत ने कश्मीर मसले ते संयुक्त राष्ट्र के सकत्तर जनरल एंटोनियो गुतरस वालों सालसी की पेशकश नूं नकार दिता है। नवी दिल्ली विच प्रेस कॉन्फ्रेंस नूं संबोधन करदिआं विदेश मंत्रालय के बुलारे रवीश कुमार ने कहा कि जम्मू और कश्मीर भारत का अटुट हिस्सा है, इस दे एक हिस्से ते पाकिस्तान वालों गैर कानूनी धक्केशाही नाल किए गए कब्जे नूं छुड़ाउण लई गलबात की जानी चाहिए। उन्हें कहा कि संयुक्त राष्ट्र के सकत्तर जनरल एंटोनियो गुतरस नूं पाकिस्तान वालों भारत के अतवादी कार्रवाइयों अंजाम देने तो रोकने के लिए दबाव बनाना चाहिए है, जिस नाल भारतीय नागरिकों के मुढ़ले जीवन के अधिकार की अणदेखी हो रही है। रवीश कुमार ने कहा कि जम्मू कश्मीर के मसले से भारत की स्थिति अज भी स्पष्ट है। उन्हें कहा कि भारत दुवल्ले मसलों में किसी तीजी धिर की दखलअंदाजी नहीं चाहता।
ਪਾਕਿਸਤਾਨ ਦੇ 4 ਦਿਨਾਂ ਦੌਰੇ ਤੇ ਆਏ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਤਰਸ ਨੇ ਕਸ਼ਮੀਰ ਮਸਲੇ ਤੇ ਭਾਰਤ ਤੇ ਪਾਕਿਸਤਾਨ ਵਿਚਾਲੇ ਵਿਚੋਲਗੀ ਦੀ ਪੇਸ਼ਕਸ਼ ਕੀਤੀ ਸੀ। ਗੁਤਰਸ ਨੇ ਕਿਹਾ ਸੀ ਕਿ ਜੇਕਰ ਦੋਵੇਂ ਮੁਲਕ ਇਸ ਤੇ ਆਪਣੀ ਸਹਿਮਤੀ ਜਤਾਉਂਦੇ ਨੇ ਤਾਂ ਉਹ ਸਾਲਸੀ ਲਈ ਤਿਆਰ ਨੇ। ਅੱਤਵਾਦ ਦੇ ਮਾਲੀ ਸਾਧਨਾਂ ਬਾਰੇ ਵਿੱਤੀ ਐਕਸ਼ਨ ਟਾਸਕ ਫੋਰਸ ਦੀ 6 ਦਿਨਾਂ ਮੀਟਿੰਗ ਪੈਰਿਸ ਦੇ ਵਿੱਚ ਸ਼ੁਰੂ ਹੋ ਗਈ ਹੈ। ਟਾਸਕ ਫੋਰਸ ਦੀ ਮੀਟਿੰਗ ਦੇ ਕੱਲ ਪਹਿਲੇ ਦਿਨ ਅੱਤਵਾਦ ਨੂੰ ਮਾਲੀ ਸਾਧਨ ਮੁਹੱਈਆ ਕਰਾਉਣ ਦੇ ਮਾਮਲੇ ਵਿੱਚ ਪਾਕਿਸਤਾਨ ਦੀ ਭੂਮਿਕਾ ਵਿਸ਼ੇ ਤੇ ਵਿਸ਼ੇਸ਼ ਚਰਚਾ ਕੀਤੀ ਗਈ। ਫੋਰਸ ਦੀ ਅਧਿਕਾਰਤ ਵੈਬਸਾਈਟ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਕ ਪਾਕਿਸਤਾਨ ਅਤੇ ਹੋਰ ਕਈ ਮੁਲਕਾਂ ਦੀ ਅਰਥਚਾਰੇ ਨੂੰ ਨੁਕਸਾਨ ਪਹੁੰਚਾਉਣ ਦੀ ਭੂਮਿਕਾ ਬਾਰੇ ਵਿਚਾਰ ਸਾਂਝੇ ਕੀਤੇ ਗਏ। ਭਾਰਤ ਵੱਲੋਂ ਲਗਾਤਾਰ ਪਾਕਿਸਤਾਨ ਉੱਪਰ ਅੱਤਵਾਦੀ ਸੰਗਠਨਾਂ ਦੀ ਪੁਸ਼ਤ ਪਨਾਹੀ ਰੋਕਣ ਦੇ ਲਈ ਦਬਾਅ ਬਣਾਇਆ ਜਾਂਦਾ ਰਿਹਾ ਹੈ, ਜਿਸ 'ਤੇ ਟਾਸਕ ਫੋਰਸ ਵੱਲੋਂ ਇਸ ਵਿਸ਼ੇਸ਼ ਮੀਟਿੰਗ ਦੌਰਾਨ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਸੰਗਠਨ ਦੀ ਇਸ 6 ਦਿਨਾਂ ਮੀਟਿੰਗ ਦੇ ਵਿੱਚ 205 ਦੇਸ਼ਾਂ, ਕੌਮਾਂਤਰੀ ਮੁਦਰਾ ਕੋਸ਼, ਸੰਯੁਕਤ ਰਾਸ਼ਟਰ, ਵਿਸ਼ਵ ਬੈਂਕ ਅਤੇ ਹੋਰਨਾਂ ਕੌਮਾਂਤਰੀ ਸੰਗਠਨਾਂ ਦੇ ਕੋਈ 800 ਤੋਂ ਵੱਧ ਨੁਮਾਇੰਦੇ ਸ਼ਿਰਕਤ ਕਰ ਰਹੇ ਨੇ। ਟਾਸਕ ਫੋਰਸ ਵੱਲੋਂ ਜੂਨ 2018 ਵਿੱਚ ਜਾਰੀ ਕੀਤੀ ਗਈ ਗ੍ਰੇ ਸੂਚੀ ਵਿੱਚ ਪਾਕਿਸਤਾਨ ਨੂੰ ਸ਼ਾਮਿਲ ਕੀਤਾ ਗਿਆ ਸੀ ਅਤੇ ਪਾਕਿਸਤਾਨ ਨੂੰ ਅਕਤੂਬਰ 2019 ਤੱਕ ਅੱਤਵਾਦ ਖਿਲਾਫ਼ ਕਾਰਵਾਈ ਲਈ 27 ਟੀਚੇ ਦਿੱਤੇ ਗਏ ਸਨ। ਟਾਸਕ ਫੋਰਸ ਦੀ ਪਿਛਲੀ ਮੀਟਿੰਗ ਦੌਰਾਨ ਪਾਕਿਸਤਾਨ ਨੂੰ ਫਰਵਰੀ 2020 ਤੱਕ ਮੁਕੰਮਲ ਐਕਸ਼ਨ ਪਲਾਨ ਲਾਗੂ ਕਰਨ ਦੇ ਲਈ ਕਿਹਾ ਗਿਆ ਸੀ। ਚੋਣ ਕਮਿਸ਼ਨ ਨੇ ਦੂਰ ਦੁਰਾਡੇ ਦੇ ਵੋਟਰਾਂ ਨੂੰ ਸੰਬੰਧਿਤ ਪੋਲਿੰਗ ਸਟੇਸ਼ਨਾਂ ਅਤੇ ਸੰਚਾਰ ਮਾਧਿਅਮ ਰਾਹੀਂ ਵੋਟ ਦਰਜ ਕਰਾਉਣ ਦੇ ਲਈ ਸੁਰੱਖਿਅਤ ਤਕਨੀਕ ਵਿਕਸਿਤ ਕੀਤੇ ਜਾਣ ਦੇ ਲਈ IIT ਮਦਰਾਸ ਨਾਲ ਹੱਥ ਮਿਲਾਇਆ ਹੈ। ਨਵੀਂ ਦਿੱਲੀ ਵਿੱਚ ਇਹ ਜਾਣਕਾਰੀ ਦਿੰਦਿਆਂ ਸੀਨੀਅਰ ਉਪ ਚੋਣ ਕਮਿਸ਼ਨਰ ਸੰਦੀਪ ਸਕਸੈਨਾ ਨੇ ਦੱਸਿਆ ਕਿ 2 ਮਾਰਗੀ ਇਲੈਕਟ੍ਰੋਨਿਕ ਵੋਟਿੰਗ ਪ੍ਰਣਾਲੀ ਨੂੰ ਵਿਕਸਿਤ ਕਰਨ ਲਈ ਭਾਰਤੀ ਤਕਨੀਕੀ ਸੰਸਥਾਨ ਮਦਰਾਸ ਨਾਲ ਸਮਝੌਤਾ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ IP ਅਧਾਰਿਤ ਇਸ ਪ੍ਰਣਾਲੀ ਰਾਹੀਂ ਸੁਰੱਖਿਅਤ ਮਾਹੌਲ ਦੇ ਵਿੱਚ ਇੰਟਰਨੈਟ ਲਾਈਨਾਂ ਦੇ ਜ਼ਰੀਏ ਬਾਇਓਮੈਟ੍ਰਿਕ ਯੰਤਰਾਂ ਅਤੇ ਵੈੱਬ ਕੈਮਰਿਆਂ ਦੀ ਸਹੂਲਤ ਵਿੱਚ ਦੂਰ ਦੁਰਾਡੇ ਗਏ ਵੋਟਰਾਂ ਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ ਚੋਣ ਕਮਿਸ਼ਨ ਵੱਲੋਂ ਪਹਿਲਕਦਮੀ ਕੀਤੀ ਗਈ ਹੈ। ਸਕਸੈਨਾ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਇਸ ਤਕਨੀਕ ਦਾ ਮਕਸਦ ਕੇਵਲ ਉਹਨਾਂ ਲੋਕਾਂ ਨੂੰ ਵੋਟ ਦਾ ਹੱਕ ਮੁਹੱਈਆ ਕਰਾਉਣਾ ਹੈ ਜਿਹੜੇ ਸੰਬੰਧਿਤ ਪੋਲਿੰਗ ਸਟੇਸ਼ਨ 'ਤੇ ਸਮੇਂ ਸਿਰ ਪਹੁੰਚਣ ਵਿੱਚ ਅਸਮਰਥ ਨੇ। ਉਹਨੇ ਕਿਹਾ ਕਿ ਭਾਵੇਂ ਇਹ ਤਕਨੀਕ ਵਿਕਸਿਤ ਕੀਤੀ ਜਾ ਰਹੀ ਹੈ ਪਰ ਇਸ ਨੂੰ ਅਮਲੀ ਰੂਪ ਦੇਣ ਦੇ ਲਈ ਕੁਝ ਹੋਰ ਸਮਾਂ ਲੱਗੇਗਾ ਅਤੇ ਹੋਰ ਤਕਨੀਕੀ ਸਾਧਨਾਂ ਦੀ ਵੀ ਲੋੜ ਪਵੇਗੀ। ਸਕਸੈਨਾ ਨੇ ਦੱਸਿਆ ਕਿ ਇਸ ਤਕਨੀਕ ਤਹਿਤ ਵੋਟਰਾਂ ਨੂੰ ਚੋਣ ਕਮਿਸ਼ਨ ਵੱਲੋਂ ਸਥਾਪਿਤ ਕੀਤੇ ਗਏ ਵਿਸ਼ੇਸ਼ ਬੈਂਚ ਰਾਹੀਂ ਆਪਣੀ ਵੋਟ ਪਾਉਣੀ ਪਵੇਗੀ। ਉਹਨਾਂ ਦੱਸਿਆ ਕਿ ਇਸ ਮਾਧਿਅਮ ਰਾਹੀਂ ਵੋਟ ਦੇ ਅਧਿਕਾਰ ਦੀ ਵਰਤੋਂ ਲਈ ਵੋਟਰ ਨੂੰ ਪਹਿਲਾਂ ਸੂਚਨਾ ਦੇਣੀ ਪਵੇਗੀ। ਪਿਛਲੇ ਵਰ੍ਹੇ ਕੇਂਦਰੀ ਕਾਨੂੰਨ ਮੰਤਰਾਲੇ ਵੱਲੋਂ ਇੱਕ ਤਰਫਾ ਇਲੈਕਟ੍ਰੋਨਿਕ ਟਰਾਂਸਮਿਟਿਡ ਪੋਸਟਲ ਬੈਲਟ ਸਿਸਟਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਰਾਹੀਂ ਹਥਿਆਰਬੰਦ ਫੌਜਾਂ, ਕੇਂਦਰੀ ਅਰਧ ਸੈਨਿਕ ਬਲਾਂ ਅਤੇ ਵਿਦੇਸ਼ਾਂ ਦੇ ਵਿੱਚ ਦੇਸ਼ ਦੇ ਸਫਾਰਤਖਾਨਿਆਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਵੋਟ ਪਾਉਣ ਦੀ ਸਹੂਲਤ ਪ੍ਰਦਾਨ ਕੀਤੀ ਗਈ ਸੀ। ਪੰਜਾਬ ਪੁਲਿਸ ਵੱਲੋਂ ਆਪਣੇ ਜਵਾਨਾਂ ਅਤੇ ਅਧਿਕਾਰੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਡਿਊਟੀ ਦੌਰਾਨ ਬਿਹਤਰੀਨ ਕਾਰਗੁਜ਼ਾਰੀ ਵਿਖਾਉਣ ਵਾਲੇ ਕਰਮਚਾਰੀਆਂ ਨੂੰ ਮਹੀਨਾਵਾਰ ਸਨਮਾਨਿਤ ਕਰਨ ਦੇ ਲਈ ਮਾਣ ਅਤੇ ਪ੍ਰਸ਼ੰਸਾ ਸਕੀਮ ਸ਼ੁਰੂ ਕੀਤੀ ਗਈ ਹੈ। ਚੰਡੀਗੜ੍ਹ ਵਿੱਚ ਸਕੀਮ ਸੰਬੰਧੀ ਜਾਣਕਾਰੀ ਦਿੰਦਿਆਂ DGP ਦਿਨਕਰ ਗੁਪਤਾ ਨੇ ਕਿਹਾ ਕਿ ਪੁਲਿਸ ਦੇ ਜਵਾਨਾਂ ਅਤੇ ਅਧਿਕਾਰੀਆਂ ਵੱਲੋਂ ਅੱਤਵਾਦੀਆਂ ਅਤੇ ਗੈਂਗਸਟਰਾਂ ਖਿਲਾਫ਼ ਕਾਰਵਾਈ, ਭਗੌੜੇ ਅਪਰਾਧੀਆਂ ਦੀ ਗ੍ਰਿਫਤਾਰੀ, ਨਸ਼ਿਆਂ ਖਿਲਾਫ਼ ਕਾਰਵਾਈ, ਨਸ਼ੀਲੇ ਪਦਾਰਥਾਂ ਦੇ ਮਾਮਲਿਆਂ ਵਿੱਚ ਜਾਇਦਾਦ ਜ਼ਬਤੀ, ਸੰਵੇਦਨਸ਼ੀਲ ਕੇਸਾਂ ਦੀ ਜਾਂਚ ਅਤੇ ਥਾਣਾ ਪ੍ਰਬੰਧਨ ਆਦਿ ਖੇਤਰਾਂ ਦੇ ਵਿੱਚ ਕਾਰਗੁਜ਼ਾਰੀ ਦੇ ਆਧਾਰ 'ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਜਿਹੀ ਹੌਸਲਾ ਅਫਜ਼ਾਈ ਦੇ ਨਾਲ ਜਵਾਨਾਂ ਵਿੱਚ ਡਿਊਟੀ ਦੌਰਾਨ ਵਧੇਰੇ ਦ੍ਰਿੜਤਾ ਅਤੇ ਸੇਵਾ ਭਾਵਨਾ ਪੈਦਾ ਹੋਵੇਗੀ, ਜਿਸ ਨਾਲ ਪੁਲਿਸ ਦੀ ਕਾਰਗੁਜ਼ਾਰੀ ਹੋਰ ਵਧੀਆ ਹੋਵੇਗੀ। ਸਕੀਮ ਦੀ ਸ਼ੁਰੂਆਤ ਮੌਕੇ ਬੀਤੇ ਦਿਨ DGP ਵੱਲੋਂ ਫਿਲੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਟ੍ਰੇਨਿੰਗ ਅਕਾਦਮੀ ਵਿਖੇ 3 ਮਹਿਲਾ ਸਬ ਇੰਸਪੈਕਟਰਾਂ ਸਮੇਤ 15 ਪੁਲਿਸ ਕਰਮਚਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਸੀ। DGP ਨੇ ਦੱਸਿਆ ਕਿ ਇਸ ਸਕੀਮ ਤਹਿਤ ਜ਼ਿਲ੍ਹਾ ਪੁਲਿਸ ਮੁਖੀਆਂ ਵੱਲੋਂ ਹਰੇਕ ਮਹੀਨੇ ਦੀ 25 ਤਰੀਕ ਤੋਂ ਪਹਿਲਾਂ ਕਾਰਗੁਜ਼ਾਰੀ ਦੇ ਆਧਾਰ 'ਤੇ ਕਰਮਚਾਰੀਆਂ ਦੇ ਨਾਂ ਹੈੱਡਕੁਆਰਟਰ ਨੂੰ ਭੇਜੇ ਜਾਣਗੇ, ਜਿੱਥੇ ਸੀਨੀਅਰ ਅਧਿਕਾਰੀਆਂ ਦੀ ਇੱਕ ਕਮੇਟੀ ਵੱਲੋਂ ਸੰਬੰਧਿਤ ਨਾਵਾਂ 'ਤੇ ਨਿਰਣਾ ਕੀਤਾ ਜਾਵੇਗਾ ਅਤੇ ਹਰੇਕ ਮਹੀਨੇ ਦੀ 5 ਤਰੀਕ ਨੂੰ ਸਨਮਾਨਿਤ ਕੀਤੇ ਜਾਣ ਵਾਲੇ ਕਰਮਚਾਰੀਆਂ ਦੇ ਨਾਵਾਂ ਦਾ ਐਲਾਨ ਕੀਤਾ ਜਾਵੇਗਾ। ਉੱਤਰ ਪ੍ਰਦੇਸ਼ ਦੇ ਉਨਾਓ ਨੇੜੇ ਇੱਕ ਸੜਕ ਹਾਦਸੇ ਵਿੱਚ 7 ਜਣਿਆਂ ਦੀ ਮੌਤ ਹੋ ਗਈ ਹੈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਬੰਗਰਮਾਓ ਨੇੜੇ ਆਗਰਾ ਲਖਨਊ ਐਕਸਪ੍ਰੈਸਵੇ 'ਤੇ ਇੱਕ ਤੇਜ਼ ਰਫ਼ਤਾਰ ਕਾਰ ਟਾਇਰ ਫਟਣ ਦੇ ਕਾਰਨ ਟਰੱਕ ਦੇ ਨਾਲ ਟਕਰਾ ਗਈ, ਜਿਸ ਮਗਰੋਂ ਕਾਰ ਨੂੰ ਅੱਗ ਲੱਗ ਗਈ ਅਤੇ ਕਾਰ ਦੇ ਵਿੱਚ ਬੈਠੇ ਸਾਰੇ ਹੀ 7 ਜਣੇ ਅੱਗ ਦੀ ਲਪੇਟ ਦੇ ਵਿੱਚ ਆ ਕੇ ਹਾਦਸੇ ਦਾ ਸ਼ਿਕਾਰ ਹੋ ਗਏ। ਪੁਲਿਸ ਨੇ ਦੱਸਿਆ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਹਸਪਤਾਲ ਭੇਜਿਆ ਗਿਆ ਹੈ ਅਤੇ ਉਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ। ਇਸੇ ਦੌਰਾਨ ਮਹਾਰਾਸ਼ਟਰ ਵਿੱਚ ਯਾਵਤਮਲ ਜ਼ਿਲ੍ਹੇ ਦੇ ਵਿੱਚ ਇੱਕ ਕਾਰ ਦੇ ਪੁਲ ਤੋਂ ਹੇਠਾਂ ਡਿੱਗਣ ਕਾਰਨ ਵਾਪਰੇ ਹਾਦਸੇ ਵਿੱਚ 7 ਜਣੇ ਮਾਰੇ ਗਏ ਅਤੇ ਇੱਕ ਦਰਜਨ ਜ਼ਖਮੀ ਹੋ ਗਏ ਨੇ। ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰ ਕਾਰ ਸੰਤੁਲਨ ਗਵਾ ਕੇ ਕਈ ਪਲਟੀਆਂ ਖਾਂਦੀ ਪੁਲ ਤੋਂ ਹੇਠਾਂ ਜਾ ਡਿੱਗੀ।
ਉਹਨਾਂ ਦੱਸਿਆ ਕਿ ਜ਼ਖਮੀਆਂ ਨੂੰ ਯਾਵਤਮਲ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸ਼੍ਰੀਲੰਕਾਈ ਨੌਸੈਨਾ ਨੇ ਸਮੁੰਦਰੀ ਹੱਦ ਦੀ ਘੁਸਪੈਠ ਦੇ ਦੋਸ਼ ਹੇਠ 11 ਭਾਰਤੀ ਮਛੇਰਿਆਂ ਨੂੰ ਹਿਰਾਸਤ ਵਿੱਚ ਲਿਆ ਹੈ। ਕੋਲੰਬੋ ਵਿੱਚ ਜਾਣਕਾਰੀ ਦਿੰਦਿਆਂ ਨੌਸੈਨਾ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਸ਼੍ਰੀਲੰਕਾ ਦੇ ਅਲਾਨਾ ਥਿਵੂ ਟਾਪੂ ਦੇ ਉੱਤਰੀ ਤੱਟ ਨੇੜਿਓਂ ਇਹਨਾਂ ਭਾਰਤੀ ਮਛੇਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਸਥਾਨਕ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਭਾਰਤੀ ਮਛੇਰਿਆਂ ਨੂੰ ਕਿਸ਼ਤੀਆਂ ਅਤੇ ਮੱਛੀ ਫੜਨ ਵਾਲੇ ਜਾਲਾਂ ਸਮੇਤ ਹਿਰਾਸਤ ਵਿੱਚ ਲਿਆ ਗਿਆ ਹੈ। ਇਸੇ ਦੌਰਾਨ ਸ਼੍ਰੀਲੰਕਾ ਦੀ ਨੌਸੈਨਾ ਨੇ 3 ਭਾਰਤੀਆਂ ਨੂੰ ਗੈਰ ਕਾਨੂੰਨੀ ਢੰਗ ਨਾਲ ਸ਼੍ਰੀਲੰਕਾ ਵਿੱਚ ਪ੍ਰਵਾਸ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਇੱਕ ਔਰਤ ਅਤੇ ਇੱਕ 7 ਸਾਲਾਂ ਦੀ ਬੱਚੀ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।